ਜਿੰਨੀ ਵੀ ਤੁਸੀਂ ਮੂਵੀਜ਼ ਕੀਤੀਆਂ ਨੇ ਉਹ ਸਾਰੀ ਮੂਵੀਜ਼ ਦੇ ਵਿੱਚ ਵੀ ਨਾ ਤੁਹਾਡਾ ਵਿਆਹ ਦੇ ਵਿੱਚ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਕਦੇ ਮਤਲਬ ਵਿਆਹ ਕੰਪਲੀਟ ਹੀ ਨਹੀਂ ਹੁੰਦਾ ਹੈਗਾ ਯਾਰ ਕੀ ਸੀਨ ਆ ਕੋਈ ਮੂਵੀ ਇੱਦਾਂ ਦੀ ਵੀ ਕਰ ਲਓ ਜਿਸ 'ਚ ਅਸੀਂ ਦੇਖ ਲਈਏ ਕਿ ਸਰਗੁਣ ਸਾਫ ਹੀ ਮਤਲਬ ਆਪਦੇ ਹੀਰੋ ਦੇ ਨਾਲ ਜਾ ਰਹੀ ਹੈ ਕੱਲਾ ਇਹਨਾਂ ਦਾ ਵਿਆਹ ਅਮਰਿੰਦਰ ਗਿੱਲ ਨਾਲ ਮੇਰਾ ਤਿੰਨੋਂ ਵਾਰੀ ਵਿਆਹ ਹੋਇਆ ਗਾਇਸ ਇਸ ਤੋਂ ਬਾਅਦ ਗਾਇਸ ਤੁਸੀਂ ਕਿਸਮਤ ਦੇ ਵਿੱਚ ਜਿੰਨਾ ਰੁਲਾਇਆ ਤੁਸੀਂ ਮੋਹ ਦੇ ਵਿੱਚ ਜਿੰਨਾ ਰੁਲਾਇਆ ਗਾਇਸ ਉਹ ਵੀ ਤਾਂ ਕੰਮ ਕਰੂਗਾ ਸੰਕਟ 'ਚ ਤਾਂ ਮੈਂ ਪਾਗਲ ਕਰਤਾ ਐਮੀ ਵੇਰ ਉਹ ਤਾਂ ਮੈਨੂੰ ਨਹੀਂ ਮਿਲਿਆ ਐਮੀ ਵਿਰਕ ਮੈਨੂੰ ਕਦੇ ਸਾਬਤ ਨਹੀਂ ਮਿਲਿਆ मैंने एक बार जॉन अब्राहम नू मिली कितने मैं शूट करती सी मैनू बहुत हैंडसम लगते सी ते मैं बहुत ही जिवें ओह लफंडर मुंडे नहीं हुंदे मैं लफंडर कुड़ी सी मैं लगदा मैं उन्हें जाके क्या मैं क्या शुक्र है मैं पुलिस नहीं हाँ वरना मैं तो थोड़े ते केस पा देना सी इन्ना हॉट होने लई मैं क्या जिन्ने को तुसी हॉट हो तुसी इन्ने हॉट होने लई एक्स्ट्रा टैक्स भर दो मजाक मजाक सोनी गुनिया इंडस्ट्री ਦੇ ਵਿੱਚ ਦੇਖ ਰਹੇ ਆ ਆਪਾਂ ਵੇਟ ਕਰਦੇ ਆ ਮੂਵੀ ਦਾ ਬਟ ਇੱਕੋ ਦਾ ਅਨਾਉਂਸਮੈਂਟ ਹੁੰਦੀ ਹੈ ਕਿ ਜੀ ਅੱਜ ਮੂਵੀ ਨਹੀਂ ਆ ਰਹੀ ਹੈਗੀ ਆ ਜਾਂ ਥੋੜਾ ਜਿਹਾ ਟਾਈਮ ਡਿਲੇ ਕਰ ਦਿੱਤਾ ਗਿਆ ਇਹ ਚੀਜ਼ਾਂ ਵਾਕਏ ਦੇ ਵਿੱਚ ਪਬਲਿਕ ਨੂੰ ਮਤਲਬ ਥੋੜਾ ਜਿਹਾ ਹਰਟ ਕਰਨ ਲਈ ਜਾਂ ਫਿਰ ਕੋਈ ਪਬਲਿਸਿਟੀ ਸਟੰਟ ਹੁੰਦਾ ਹੈ ਆ ਕਿਉਂ ਕੋਈ ਹਰਟ ਕਰਨ ਲਈ ਕਹੂਗਾ ਆਪ ਦਾ ਬਾਕਸ ਆਫਿਸ ਹਰਟ ਹੁੰਦਾ ਹੈ ਜੀ ਜਦੋਂ ਇਹੋ ਜੀ ਕੋਈ ਗੱਲ ਹੁੰਦੀ ਹੈ ਬਹੁਤ ਜਦੋਂ ਪ੍ਰੋਡਿਊਸਰ ਦੇ ਤੇ ਆਰਟਿਸਟ ਤੇ ਮਜਬੂਰੀ ਆਉਂਦੀ ਹੈ ਨਾ ਉਦੋਂ ਹੀ ਉਹਨੂੰ ਆ ਕੰਮ ਕਰਨਾ ਪੈਂਦਾ ਹੈ ਪੰਜਾਬ ਪਲੱਸ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡੀ ਦੋਸਤ ਤੇ ਹੋਸਟ ਪਿੰਕੀ ਚੌਧਰੀ ਤੇ ਅੱਜ ਮੇਰੇ ਨਾਲ ਨੇ ਸਿੱਧੂਸ ਆਫ ਸਾਊਥ ਹੋਲ ਦੇ ਸਟਾਰ ਕਾ ਸਰਗੁਣ ਮਹਿਤਾ ਐਂਡ ਅਜੇ ਸਰਤਾਰੀਆ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕਿਵੇਂ ਤੁਸੀਂ એનર્ਜੀ ਕੋਦਮ ਕਿਵੇਂ ਆ ਗਈ ਦੁਬਾਰਾ ਤੁਹਾਡੇ ਦੇ ਵਿੱਚ ਸਾਨੂੰ ਰਿਲੈਕਸ ਹੋ ਗਿਆ ਕਿ ਆਪਾਂ ਕੰਮ ਵੀ ਕਰਨਾ पहला तो ट्रेलर बहुत ही सोहना है एंड फनी है मैंने मजा आया क्योंकि प्रिंस कमलजीत कमलजीत जी मैं पहली बार इधर देखे कमाल की गल है ना कि जो बंद ने डायलॉग नहीं बोलिया देख के मजा आ रहा है दोनों जने ज्यादा बड़ी गल ए है कि ऐसे बंदे हैंडल कर रहे हो कि वो बहुत ही सीरियस टाइप के रोल करते हैं सो सब तो पहले ना ट्रेलर के ना एक चीज़ है कि जिन्हों आप देख के लग रहा है कि हाए रब्बा हूँ तो छुटकारा हो जाए या हूँ तो साथ दे दे रियल लाइफ के एक दिन च कि बार इदा होंगे कि हाए रब्बा हूँ तो साथ दे दे मैं तो रब तो पूरा दिन आई कहते रहते रबा और ता साथ दे ना जो टीवी सीरियल दी सिचुएशन फस जांदी ना कि इत्तो बाद की करना है कि किन्नो इत्थे चक चकाना केड़ा सेट चेंज करना ओदो जरूर कह दंदे पर तुसी कदो करते हो मैं वधिया कहानियां नु कहना कि साथ दे दे रबा वधिया कहानियां आई जान ते मैं करी जावां बिल्कुल सो फुल मूवी दे विच पूरी मूवी दे विच तुसी डेड बॉडी चक्की फिरदे हो पहला बेसिक क्वेश्चन संस्कार करन तो बाद तो बंदे नू लब्बन गए जो बंदे नू लब्बिया फिर पता लग्या कि वो लास्ट कित्थे सी देखो बहुत सारिया चीज़ां ना थ्रिल वालियाँ होंदियाँ जिहड़े सवाल होंदे आ उस असी फिल्म च बंद कीते मैं हुणे बोलण वाली सी मैनूं याद आया कि मेरे च भी मेरे पापा जी वांगू लीक हो रही चीज़ां जी सो सरगुण जिन्नी भी तुसीं मूवीज़ कीतियां ने उह सारी मूवीज़ दे विच वी ना तुहाडा विआह दे विच कोई ना कोई पंगा पिया ही रहिंदा कदे मतलब विआह कंप्लीट ही नहीं हुंदा हैगा यार की सीन आ कोई मूवी इदां दी वी कर लो जिस 'च असीं देख लईए कि सरगुण साफ ही मतलब आपदे हीरो दे नाल जा रही है अमरिंदर गिल नाल मेरा तिन्नों वारी विआह होया गाइस उस तों बाद गाइस असीं किस्मत दे विच जिन्ना रुलाया तुसीं मोह दे विच जिन्ना रुलाया गाइस उह वी तां काउंट करो ना संकट 'च तां मैं पागल करता एमी वेर उह तां मैनूं नहीं मिलिया एमी वर्क मैं कद साबित नहीं मिले आ गल मैं पक्की पक्की कह दा थोनू ਮੋਦੇ ਵਿੱਚ ਵੀ ਨਹੀਂ ਮਿਲਿਆ ਗੁਰਨਾਮ ਭੁੱਲਰ ਦੇ ਨਾਲ ਮੇਰਾ ਵਿਆਹ ਹੋਇਆ ਸੀ ਸੁਰਖੀ ਬਿੰਦੀ ਚ ਸੋਹਰੇ ਦੇ ਪਿੰਡ ਚ ਕਾਫੀ ਪਹਿਲਾਂ ਹੋਇਆ ਸੀ ਦੇਖੋ ਹਾਂ ਦੇਖੋ ਵਿਆਹ ਹੋ ਰਿਹਾ ਮੇਰੇ ਵਿਆਹ ਹੋ ਰਹੇ ਨੇ ਬਟ ਹਰ ਵਾਰੀ ਇੰਨੇ ਛੱਪੇ ਕਿਉਂ ਪੈਂਦੇ ਦੇਖੋ ਕਿਉਂਕਿ ਪੂਰੀ ਜ਼ਿੰਦਗੀ ਨਾ ਜਿਹੜੀ ਉਹ ਮਾਪੇ ਜਿਹੜੇ ਕਹਿੰਦੇ ਨਾ ਪਹਿਲਾਂ ਡਿਗਰੀ ਕਰੋ ਫਿਰ ਵਿਆਹ ਕਰੋ ਫਿਰ ਬੱਚੇ ਕਰੋ ਡਿਗਰੀ ਕਰੋ ਵਿਆਹ ਕਰੋ ਬੱਚੇ ਕਰੋ ਆ ਜ਼ਿੰਦਗੀ ਪਰ ਆਹੀ ਚੱਲਦਾ ਰਹਿੰਦਾ ਤਾਂ ਸਿਆਪੇ ਵੀ ਆਹੀ ਤਿੰਨੋਂ ਚੀਜ਼ਾਂ ਦੇ ਨੇ ਡਿਗਰੀਆਂ ਦੇ ਵਿਆਹਾਂ ਦੇ ਤੇ ਬੱਚਿਆਂ ਦੇ ਜੀ ਸੋ ਅਜੇ ਜੀ ਤੁਸੀਂ ਲਾਅ ਦੀ ਡਿਗਰੀ ਕੀਤੀ ਹੈ ਸਰਗੁਣ ਦੇਖਾ ਡਿਗਰੀ ਕਿਹੜਾ ਕਿਹੜਾ ਕੇਸ ਪਾਣਾ ਚਾਹੁੰਗੇ ਇਹਨਾਂ ਨੇ ਮਰਡਰ ਕੀਤਾ
ਇਹਨਾਂ ਤੇ ਕੇਸ ਨਹੀਂ ਪੈ ਸਕਦਾ ਗਲਤ ਗੱਲ ਹੈ ਕਿ ਹੋਵੇ ਕਿਉਂਕਿ ਇਹਨਾਂ ਨੇ ਖੁਦ ਹੀ ਮੈਂ ਦੇਖੋ ਮੈਂ ਤਾਈਓ ਮੈਂ ਪ੍ਰੈਕਟਿਸ ਨਹੀਂ ਕਰਦਾ ਬਿਕੋਜ਼ ਮੈਂ ਇਹੋ ਜਿਹਾ ਲਾਇਰ ਹੈ ਕਿ ਜਿਹੜਾ ਮੈਂ ਕਲਾਇੰਟ ਦੀ ਗੱਲ ਮੈਂ ਮੰਨ ਜਾਂਦਾ ਇਹਨਾਂ ਨੇ ਕਿਤੇ ਪਿਆਰ ਨਾਲ ਕਿਹਾ ਕਿ ਛੋਟੀ ਜਿਹੀ ਗਲਤੀ ਹੋ ਗਈ ਹੁਣ ਛੋਟੀ ਜਿਹੀ ਗਲਤੀ 'ਤੇ ਮੈਂ ਕੀ ਕੇਸ ਪਾਉਣਾ ਮੈਂ ਪਤਾ ਕਿੰਨੀ ਬੁਰੀ ਸੀ ਮੈਨੇ ਇੱਕ ਵਾਰੀ ਜੌਨ ਇਬਰਾਹਿਮ ਨੂੰ ਮਿਲੀ ਕਿੱਥੇ ਮੈਂ ਸ਼ੂਟ ਕਰਦੀ ਸੀ ਮੈਨੂੰ ਉਹ ਬਹੁਤ ਹੈਂਡਸਮ ਲੱਗਦੇ ਸੀ ਅਤੇ ਮੈਂ ਬਹੁਤ ਹੀ ਜਿਵੇਂ ਉਹ ਲਫੰਡਰ ਮੁੰਡੇ ਨਹੀਂ ਹੁੰਦੇ ਮੈਂ ਲਫੰਡਰ ਕੁੜੀ ਸੀ ਮੈਨੂੰ ਲੱਗਦਾ ਮੈਂ ਉਹਨੂੰ ਜਾ ਕੇ ਕਿਹਾ ਮੈਂ ਕਿਹਾ ਸ਼ੁਕਰ ਹੈ ਮੈਂ ਪੁਲਿਸ ਨਹੀਂ ਆ ਵਰਨਾ ਮੈਂ ਤਾਂ ਤੁਹਾਡੇ 'ਤੇ ਕੇਸ ਪਾ ਦੇਣਾ ਸੀ ਇੰਨਾ ਹੌਟ ਹੋਣ ਲਈ ਕਹਿੰਦਾ ਵਾਟ ਮੈਂ ਕਿਹਾ ਜਿੰਨੇ ਕੁ ਤੁਸੀਂ ਹੌਟ ਹੋ ਤੁਸੀਂ ਇੰਨੇ ਹੌਟ ਹੋਣ ਲਈ ਐਕਸਟਰਾ ਟੈਕਸ ਭਰਦੇ ਹੋ ਜੋਰਡਨ ਜੀ ਨਾਲ ਬਹੁਤ ਹੀ ਸੋਹਣੀ ਸੀਰੀਅਸਲੀ ਮੈਨੂੰ ਬਹੁਤ ਪਸੰਦ ਆਈ ਉਹ ਨਿਊ ਜੋੜੀ ਵੀ ਹੁਣ ਉਹਦੇ ਪਿੱਛੇ ਦਾ ਕੀ ਰਾਜ਼ ਸਾਡੀ ਇਸ ਫਿਲਮ ਦਾ ਪ੍ਰਮੋਸ਼ਨਲ ਗਾਣਾ ਹੈ ਜੀ ਤਾਰੀਫਾਂ ਉਹਦੇ ਲਈ ਮੈਂ ਅਤੇ ਜੋਰਡਨ ਨੇ ਇਕੱਠੇ ਸ਼ੂਟ ਕੀਤਾ ਸੀ ਅਤੇ ਨਾਲੇ ਨਾਲ ਰੀਲ ਵੀ ਬਣਾ ਰੀਲ ਤਾਂ ਦੇਖੋ ਬਣੀ ਜਾਂਦੀ ਮੈਨੂੰ ਲੱਗਦਾ ਉਹ ਗਾਣਾ ਹੁਣ ਦੋ ਤਿੰਨ ਦਿਨਾਂ ਤੱਕ ਆ ਜੂਗਾ ਜੀ ਸੋ ਅਜੇ ਜੀ ਪਹਿਲਾਂ ਤੁਸੀਂ ਅੜਬ ਮੁਟਿਆਰ ਨਾਲ ਕੰਮ ਕੀਤਾ ਅਤੇ ਹੁਣ ਇਹ ਚੁਲਬੁਲੀ ਜੀ ਕੁੜੀ ਹੈ ਜਿਹੜੀ ਪੰਜਾਬੀ ਇੰਡਸਟਰੀ ਦੇ ਉਹਦੇ ਨਾਲ ਕੰਮ ਕੀਤਾ ਸੋ ਦੋਨਾਂ ਦੇ ਵਿੱਚੋਂ ਕੀ ਡਿਫਰੈਂਸ ਨਿਕਾਲੋ ਕੱਢੋ ਕਾਰਡ ਕੱਢੋ ਪਿੱਛੋਂ ਅੜਬ ਇਹ ਵੀ ਬੜੀ ਹੈ ਇਹ ਐਵੇਂ ਨਹੀਂ ਇੰਨਾ ਕੰਮ ਕਰੀ ਜਾਂਦੀ ਸਰਗੁਣ ਇਕੱਠੇ ਇਕੱਠੇ ਕੇ ਇੱਧਰੋਂ ਆ ਚੱਲ ਉਹ ਚੱਲ ਇਹ ਅੜਬ ਕੁੜੀ ਕਰ ਸਕਦੀ ਹੈ ਤੁਸੀਂ ਕਹਿ ਦਿਓ ਕਿ ਇਹ ਸ਼ੋਅ ਬਤੇਰੇ ਵਧੀਆ ਚੱਲ ਰਿਹਾ ਹੈ ਕਿ ਇੱਕ ਲੀਡ ਤਾਂ ਮੈਨੂੰ ਵੀ ਮਿਲ ਜੂਵੇ ਇੰਨੇ ਕਰਨੇ ਇੰਨੇ ਟੀਵੀ ਸੀਰੀਅਲਾਂ ਕਰਦਾ ਹੁੰਦਾ ਤਾਂ ਹੁਣ ਤਾਂ ਕਰਨ ਰਿਹਾ ਹੁੰਦਾ ਜੇ ਤੁਸੀਂ ਵੈਸੇ ਵੀ ਦੇਣਾ ਹੋਵੇ ਤਾਂ ਕਿੱਦਾਂ ਦਾ ਰੋਲ ਦੋਗੇ ਨਾ ਹੀਰੋ ਦਾ ਨਹੀਂ ਫਿਰ ਵੀ ਕਿਸ ਟਾਈਪ ਦੇ ਹੀਰੋ ਦਾ ਮੈਂ ਇਹਨੂੰ ਦਊਂਗੀ ਸਾਇਲੈਂਟ ਕਿਲਰ ਟਾਈਪ ਰੋਲ ਦਾ ਜਿਵੇਂ ਯੂ 'ਚ ਨਹੀਂ ਹੈ ਉਹਦਾ ਕਿ ਮਤਲਬ ਲੱਗਦਾ ਹੈ ਜਿਵੇਂ ਕਿ ਉਹ ਰੋਲ ਦਊਂਗੀ ਮੈਂ ਐਸਾ ਫਿਲਮ ਦੇ ਵਿੱਚ ਫਿਲਮ ਦੀ ਸ਼ੂਟ ਦੇ ਦੌਰਾਨ ਇਹਨਾਂ ਨੇ ਕੀ ਕਰਤਾ ਕਿ ਤੁਸੀਂ ਯੂ ਟਾਈਪ ਦਾ ਇਹਨਾਂ ਨੇ ਦੋ ਮਰਡਰ ਦੇ ਮੈਨੂੰ ਆਪਦੇ ਦੱਸੇ ਜਿਹੜੇ ਇਹਨਾਂ ਨੇ ਕੀਤੇ ਆ ਅਤੇ ਕਿਵੇਂ ਉਹ ਉਹਦੇ ਤੋਂ ਬਾਹਰ ਨਿਕਲੇ ਜੀ ਨਾਲ ਜਿਹੜੇ ਤੁਸੀਂ ਕੀਤਾ ਉਹ ਤਾਂ ਆਪਣਾ ਤਾਂ ਮੇਰੇ ਤੋਂ ਛੋਟੀ ਜਿਹੀ ਗਲਤੀ ਸੀ ਕਾਫੀ ਛੋਟੀ ਗਲਤੀ ਸੀ ਇਦਾਂ ਦੀ ਸ਼ਾਇਦ ਮੇਰੇ ਤੋਂ ਛੋਟੀ ਜਿਹੀ ਗਲਤੀ ਸੀ ਬਿਲਕੁਲ ਬਿਲਕੁਲ ਤੇ ਵੈਸੇ ਵੀ ਲੋਕੀ ਕਹਿੰਦੇ ਨਹੀਂ ਆਏ ਮਜ਼ਾਕ ਮਜ਼ਾਕ ਚ ਸੋਹਣੀ ਗੁਣੀਆਂ ਨੂੰ ਤਾਂ 100 ਖੂਨ ਮਾਫ ਆ ਜ਼ਿਆਦਾ ਪੈਸੇ ਚੱਕ ਲਿਆ ਤੁਸੀਂ ਮੈਂ ਸੀਰੀਅਸਲੀ ਲੈ ਲਿਆ ਜੀ ਇਹ ਹਰ ਚੀਜ਼ ਨੂੰ ਇਹ ਆਪਣੇ ਆਪ ਨੂੰ ਕੰਪਲੀਮੈਂਟ ਵੀ ਦੇਖੋ ਕਿਵੇਂ ਸਟਲੀ ਦੇ ਗਏ ਖੁਦ ਨੂੰ ਹੀ ਤੁਸੀਂ ਨਹੀਂ ਦਿੱਤਾ ਕੰਪਲੀਮੈਂਟ ਤਾਂ ਉਹਨਾਂ ਨੇ ਖੁਦ ਨੇ ਤਾਂ ਦੇਣਾ ਹੀ ਹੈ ਬਟ ਤੁਸੀਂ ਇੱਕ ਕੰਪਲੀਮੈਂਟ ਕਰਨਾ ਹੋਵੇ ਕੀ ਕਰੋਗੇ ਵੈਰੀ ਬਿਗ ਫੈਨ ਆਫ ਦ ਹਾਰਡ ਵਰਕ ਐਂਡ ਦ ਡੈਡੀਕੇਸ਼ਨ ਐਂਡ ਦ ਬਿਜ਼ਨੈਸਸ ਯੂ ਰਨ ਸ਼ੁਕਰੀਆ ਇਹ ਬਾਤ ਤਾਂ ਸਭ ਕਹਤੇ ਹੈ ਮੈਂ ਵੀ ਕਹੀ ਨਾ ਮੈਡਦੇ ਕਹੀ ਨਾ ਕੁਝ ਡਿਫਰੈਂਟ ਨਹੀਂ ਪਰ ਇਹ ਕੰਮ ਸੌਖਾ ਨਹੀਂ ਹੈ ਜੋ ਨਹੀਂ ਬਟ ਮੈਂ ਵੀ ਇਹੀ ਗੱਲ ਕਹੀ ਬਟ ਤੁਹਾਡੇ ਵੱਲੋਂ ਤਾਂ ਕੁਝ ਡਿਫਰੈਂਟ ਆਣਾ ਚਾਹੀਦਾ ਸੀ ਮੈਂ ਬੈਠਦੇ ਆ ਗੱਲ ਕਹੀ ਨਾ ਮੈਂ ਤਾਂ ਵੈਸੇ ਸੋਸ਼ਲ ਬੰਦਾ ਨਹੀਂ ਹਾਂ ਸੋ ਮੇਰੇ ਲਈ ਤਾਂ ਮੈਂ ਬੜੀ ਨਵੀਂ ਗੱਲ ਕਹੀ ਓਕੇ ਸਰਗੁਣ ਸੋ 8.1 ਮਿਲੀਅਨ ਫਾਲੋਅਰਸ ਦੇ ਲਈ ਕਿੰਨਾ ਟਾਈਮ ਸੋਸ਼ਲ ਮੀਡੀਆ ਨੂੰ ਦੇਣਾ ਪੈਂਦਾ ਅੱਧਾ ਘੰਟਾ ਸਫੀਸ਼ੀਐਂਟ ਬਹੁਤ ਆ ਸਾਡੇ ਵਰਗੇ ਤਾਂ ਬੈਠੇ ਦੇਖਦੇ ਹੀ ਰਹਿੰਦੇ ਆ ਸਾਡਾ ਤਾਂ ਕੁਝ ਵੀ ਨਹੀਂ ਹੁੰਦਾ ਕੀ ਤੁਸੀਂ ਦੇਖ ਕੇ ਕੀ ਕਰਨਾ ਤੁਸੀਂ ਤਾਂ ਆਪਦਾ ਕੰਟੈਂਟ ਦੇਣਾ ਹੈ ਲੋਕਾਂ ਦਾ ਦੇਖ ਕੇ ਕੀ ਕਰ ਲਓਗੇ ਉਹਦਾ ਉਹਨਾਂ ਦਾ 10-15 ਮਿੰਟ ਦੇਖ ਲਓ ਕਿਹੜੀ ਚੀਜ਼ ਚੱਲਦੀ ਉਹਨਾਂ 'ਚ ਕੋਈ ਇੱਕ ਕਰ ਦਿਓ ਅਤੇ ਕੁਛ ਨਵਾਂ ਕਰ ਦਿਓ ਨਾਲੇ ਦੇਖੋ ਸੋ 8.1 ਮਿਲੀਅਨ ਕਰਨੇ ਹੋਣ ਤਾਂ ਟ੍ਰਿਕ ਮਿਲਦੀ ਹੈ ਤੁਹਾਨੂੰ ਸੋ ਅਜੇ ਜੀ ਇਸ ਫਿਲਮ ਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਚੀਜ਼ ਤੁਹਾਨੂੰ ਕੀ ਲੱਗੀ ਸੀਗੀ ਜਾਂ ਕਿਹਦਾ ਰੋਲ ਤੁਸੀਂ ਚੂਜ਼ ਕਰਨਾ ਚਾਹੋਗੇ ਸਪੈਸ਼ਲੀ ਕਿਉਂਕਿ ਮੇਰੇ ਮਨ 'ਚ ਇੱਕ ਹੈ ਖਿਆਲ ਮੈਂ ਉਹਦਾ ਅੱਗੇ ਜਵਾਬ ਦਊਂਗੀ ਤੁਹਾਨੂੰ ਸਭ ਤੋਂ ਸੌਖਾ ਕੰਮ ਕਿਹਦਾ ਲੱਗਿਆ ਦੇਖੋ ਦੇਖਣ 'ਚ ਲੱਗਦਾ ਸਭ ਤੋਂ ਸੌਖਾ ਕੰਮ ਪ੍ਰਿੰਸ ਭਾਈ ਦਾ ਬਟ ਉਹ ਸਿਰਫ ਦੇਖਣ 'ਚ ਲੱਗਦਾ ਬਟ ਉਹ ਹੈ ਬਹੁਤ ਔਖਾ ਕਿਉਂਕਿ ਲੰਬੇ ਲੰਬੇ ਜਦੋਂ ਸੀਨ ਚੱਲਦੇ ਆ ਲੰਬੇ ਲੰਬੇ ਡਾਇਲੋਗਸ ਹੋ ਰਹੇ ਆ ਇਹਨਾਂ ਨੇ ਇੱਕੋ ਐਕਸਪ੍ਰੈਸ਼ਨ ਮੇਨਟੇਨ ਕਰਨਾ ਅੱਖ ਨਹੀਂ ਝਪਕਣੀ ਉਹ ਸਭ ਤੋਂ ਔਖਾ ਕੰਮ ਹੈ ਅਤੇ ਸਭ ਤੋਂ ਜ਼ਿਆਦਾ ਟਾਇਰਿੰਗ ਵੀ ਮੈਂ ਬੋਲੂੰਗਾ ਇਹਨਾਂ ਦਾ ਹੀ ਕੰਮ ਸੀ ਅਤੇ ਬਟ ਹਾਂ ਇੰਟਰਸਟਿੰਗ ਹੈ ਵੈਸੇ ਮੈਂ ਇੱਦਾਂ ਦਾ ਜੇ ਮੈਨੂੰ ਵੀ ਮਿਲਦਾ ਤਾਂ ਮੈਂ ਹਾਂ 100% ਹਾਂ ਕਰਦਾ ਬਿਲਕੁਲ ਸੋ ਆਪਾਂ ਨਾ ਹਮੇਸ਼ਾ ਨਾ ਪੰਜਾਬੀ ਇੰਡਸਟਰੀ ਦੇ ਵਿੱਚ ਇਹਨਾਂ ਦੇ ਜਿੰਨੇ ਵੀ ਰੋਲ ਦੇਖਦੇ ਹੋ ਬਹੁਤ ਹੀ ਸੀਰੀਅਸ ਟਾਈਪ ਦੇ ਜਾਂ ਮਰਡਰ ਜਾਂ ਸਕਰੀਨ 'ਤੇ ਆਏ ਤਾਂ ਹੁਣ ਤਾਂ ਕਿਸੇ ਦਾ ਖੂਨ ਹੋਊਗਾ ਹੀ ਬਟ ਇਸ ਫਿਲਮ ਦੇ ਵਿੱਚ ਤੁਸੀਂ ਇਹਨਾਂ ਦਾ ਹੀ ਖੂਨ ਕਰਤਾ ਇਹ ਦਿਮਾਗ ਕਿਹਦਾ ਸੀਗਾ ਐਕਚੁਅਲੀ ਸਾਨੂੰ ਸੀਗਾ ਕਿ ਪੰਮਾ ਦੇ ਪਿੱਛੇ ਬਹੁਤ ਬੰਦੇ ਪਏ ਆ ਮਾਰਨ ਲਈ ਆਪਾਂ ਪੰਮੇ ਦਾ ਬਦਲਾ ਆਪ ਲਈ ਤਾਂ ਮੈਂ ਪੰਮੇ ਦਾ ਬਦਲਾ ਪੰਮੇ ਤੋਂ ਬਦਲਾ ਲਿਆ ਬਿਲਕੁਲ ਸੋ ਜਿੰਨਾ ਅਸੀਂ ਪਿੱਛੇ ਦੇਖ ਰਹੇ ਹਾਂ ਮੋਹ ਤੋਂ ਬਾਅਦ ਰਿਵਾਰਡ ਤੋਂ ਬਾਅਦ ਤੁਸੀਂ ਲਾਈਟ ਹਾਰਟਿਡ ਫਿਲਮਾਂ ਲੈ ਕੇ ਆ ਰਹੇ ਹੋ ਪੰਜਾਬੀ ਇੰਡਸਟਰੀ ਦੇ ਵਿੱਚ ਕੀ ਸੋਚਿਆ ਕਿ ਸਾਲ ਦੇ ਵਿੱਚ ਕੋਈ ਵਾਰ ਰਿਵਾਰਡਾ ਦਰਸ਼ਕਾਂ ਇਸ ਸਾਲ ਤਾਂ ਮੈਂ ਬਹੁਤ ਹੈ ਇਸ ਸਾਲ ਤਾਂ ਮੇਰੀ ਕੋਈ ਵੀ ਰਮਾਉਣ ਵਾਲੀ ਫਿਲਮ ਨਹੀਂ ਆ ਰਹੀ ਕਿਸਮਤ ਝੂਠ ਬੋਲ ਰਹੀ ਹੈ ਇਹ ਝੂਠ ਬੋਲ ਰਹੀ ਹੈ ਆਹ ਫਿਲਮ 'ਚ ਇਹ ਸਾਹਸ ਆ ਕੇ ਰਵਾਉਣਗੇ ਸੀਰੀਅਸ ਉਹ ਤਾਂ ਦਿਖ ਹੀ ਰਿਹਾ ਇਹਨਾਂ ਦੇ ਤਾਰਾ ਪਤਾ ਨਹੀਂ ਕੀ ਲਾਇਆ ਹੋਇਆ ਕਿੰਨਾ ਕੋ ਮਿਊਜ਼ਿਕ ਆਂਦਾ ਮਿਊਜ਼ਿਕ ਨਾਲ ਜਿੱਥੇ ਤੱਕ ਮੈਨੂੰ ਪਤਾ ਤੁਹਾਡਾ ਕੋਈ ਲੈਣਾ ਦੇਣਾ ਹੈ
ਲੈ ਇਹਨਾਂ ਨੇ ਇੱਕ ਗਾਣਾ ਗਾਇਆ ਸੀਗਾ ਇਹਨਾਂ ਨੇ ਇੱਕ ਗਾਣਾ ਗਾਇਆ ਸੀ ਤੇ ਇਹਨਾਂ ਨੇ ਲਾਸਟ ਇੰਟਰਵਿਊ ਦੇ ਵਿੱਚ ਮੇਰੇ ਕਿਹਾ ਸੀਗਾ ਕਿ 뮤직 ਬੈਜ਼ ਮਿਸਿੰਗ ਗਰ ਨਹੀਂ ਬਣਨਾ ਚਾਹੁੰਦੀ ਹੈ ਤਿਤਲੀਆਂ ਗਾਣੇ ਵੀ ਤੇ ਇਹਨਾਂ ਨੇ ਗਾਇਆ ਤੁਸੀਂ ਨਹੀਂ ਗਾਇਆ ਆ ਕਦੇ ਹੋ ਸਕਦਾ ਮੈਂ ਕੀ ਕਿਹਾ ਹੈ ਕਿਸੇ ਇੰਟਰਵਿਊ ਵਿੱਚ ਕਿ ਮੈਂ ਸਿੰਗਰ ਨਹੀਂ ਬਣਨਾ ਚਾਹੁੰਦੀ ਤੁਸੀਂ ਤੁਹਾਡਾ ਹਾਲੀ ਦੇ ਵਿੱਚ ਨਾ ਨਿਊ ਸ਼ੋਅ ਤੇ ਆਪਾਂ ਔਨ ਲੋਕੇਸ਼ਨ ਤੇ ਆਏ ਸੀ ਰਵੀ ਜੀ ਨਾਲ ਖੜੇ ਸੀ ਤੁਸੀਂ ਉਹ ਕਲਿੱਪ ਮੇਰੇ ਕੋਲ ਹੈ ਉਹ ਜਿੰਨਾ ਰਵੀ ਨੇ ਮੇਰਾ ਬਾਤ ਮਜ਼ਾਕ ਉਡਾਉਣਾ ਸੀ ਮੈਂ ਇਸ ਕਰਕੇ ਕਹਿਤਾ ਠੀਕ ਹੈ ਫਿਰ ਚਲੋ ਸਿੰਗਰ ਬਣਨਾ ਚਾਹੁੰਦੇ ਨੇ ਇਸ ਫਿਲਮ ਦਾ ਇੱਕ ਵਧੀਆ ਜਿਹਾ ਗਾਣਾ ਹੁਣ ਸਰਵਨ ਸਨ ਸੁਣੋ ਕੀ ਹੋ ਗਿਆ ਸਾਨੂੰ ਗੋਡੇ ਗੋਡੇ ਚਾ ਸਾਡੇ ਘਰੇ ਵਿਆਹ ਮੈਨੂੰ ਇੰਨਾ ਹੀ ਹੁੰਦਾ ਬਹੁਤ ਜ਼ਿਆਦਾ ਹੀ ਵਧੀਆ ਤੁਸੀਂ ਗਾਣਾ ਗਾ ਦਿੱਤਾ ਤੁਹਾਨੂੰ ਇਸ ਫਿਲਮ ਦੇ ਵਿੱਚ ਪੰਜ ਛੇ ਜਿਹੜੇ ਗਾਣੇ ਹੈਗੇ ਤੁਹਾਨੂੰ ਇਹ ਗਾਣ ਦਾ ਮੌਕਾ ਦੇ ਦਿੰਦੇ ਹਾਂ ਤਿੰਨ ਹੀ ਗਾਣੇ ਆ ਜੀ ਇੱਕ ਗਾਣਾ ਆ ਗਿਆ ਜਿਹੜਾ ਪਹਿਲੀ ਵਾਰ ਹੋਇਆ ਐਂਡ ਲੱਗਦਾ ਆ ਗੀਤਾ ਉਹ ਤੇ ਤੇ ਆਉਂਦਾ ਜੀ ਤੇ ਨਨਨ ਹੋਇਆ ਆਪ ਤਾਂ ਬਾਕਸ ਆਫਿਸ ਹਰਟ ਹੁੰਦਾ ਹੈ ਜੀ ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਬਹੁਤ ਜਦੋਂ ਪ੍ਰੋਡਿਊਸਰ ਦੇ ਅਤੇ ਆਰਟਿਸਟ 'ਤੇ ਮਜਬੂਰੀ ਆਉਂਦੀ ਹੈ ਨਾ ਉਦੋਂ ਹੀ ਉਹਨੂੰ ਆ ਕੰਮ ਕਰਨਾ ਪੈਂਦਾ ਹੈ ਸੋ ਉਹਦੇ ਲਈ ਮੈਨੂੰ ਪਤਾ ਹੈ ਕਿ ਕਿੰਨਾ ਦੁੱਖ ਹੁੰਦਾ ਜਦੋਂ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ ਰੱਬ ਕਰੇ ਦੁਬਾਰਾ ਕਦੇ ਨਾ ਹੋਵੇ ਪਰ ਜੇ ਕਦੇ ਹੁੰਦੀ ਹੈ ਉਹ ਤੁਹਾਡੇ ਨਾਲ ਕੋਈ ਪਬਲਿਸਿਟੀ ਸਟੰਟ ਨਹੀਂ ਖੇਡ ਰਹੇ ਉਹ ਜੈਨੂਇਨਲੀ ਕਿਸੇ ਪ੍ਰੋਬਲਮ 'ਚ ਨਹੀਂ ਜੀ ਸੋ ਕੀ ਕ੍ਰਿਟਿਸਿਜ਼ਮ ਪੰਜਾਬੀ ਇੰਡਸਟਰੀ ਦੇ ਲਈ ਜ਼ਰੂਰੀ ਹੈ ਲਾਸਟ ਕੁਐਸਚਨ ਫਾਰ ਯੂ ਕ੍ਰਿਟਿਸਿਜ਼ਮ ਐਜ਼ ਇਨ ਕਿ ਕਿਸੇ ਵੀ ਤਰੀਕੇ ਦਾ ਕ੍ਰਿਟਿਸਿਜ਼ਮ ਜਾਂ ਜੈਨੂਇਨ ਜੋ ਵੀ ਚੀਜ਼ਾਂ ਨੇ ਉਹ ਪੰਜਾਬੀ ਇੰਡਸਟਰੀ ਦੇ ਸਾਹਮਣੇ ਆਉਣਾ ਜ਼ਰੂਰੀ ਹੈ ਕ੍ਰਿਟਿਸਿਜ਼ਮ ਤਾਂ ਤੇ ਤੁਸੀਂ ਹਰ ਇੰਡਸਟਰੀ 'ਚ ਹੀ ਹੁੰਦਾ ਉਹ ਐਡੀ ਕੋਈ ਉਹ ਗੱਲ ਨਹੀਂ ਹੈ ਤੁਸੀਂ ਪਬਲਿਕ ਪਲੈਟਫਾਰਮ 'ਤੇ ਹੋ ਤੁਸੀਂ ਪਬਲਿਕਲੀ ਫਿਲਮਾਂ ਬਣਾ ਰਹੇ ਹੋ ਅਤੇ ਜਿੱਥੇ ਚਾਹੁਣ ਵਾਲੇ ਹੋਣਗੇ ਅਤੇ ਦੂਜੇ ਵੀ ਹੋਣਗੇ ਜਿਨ੍ਹਾਂ ਨੂੰ ਨਹੀਂ ਕੋਈ ਚੀਜ਼ ਪਸੰਦ ਆਊਗੀ ਤਾਂ ਇਹ ਤਾਂ ਹੈਲਦੀ ਵੇ 'ਚ ਲੈਣਾ ਚਾਹੀਦਾ ਇਹ 'ਚ ਕੋਈ ਐਡੀ ਗੱਲ ਨਹੀਂ ਬਿਲਕੁਲ ਸੋ ਲਾਸਟਲੀ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੀ ਮੂਵੀ ਦੇ ਰਿਲੇਟਡ ਕਿਉਂਕਿ ਮੂਵੀ ਦੀ ਥੋੜ੍ਹੀ ਜਿਹੀ ਘੱਟ ਗੱਲਾਂ ਹੋਈਆਂ ਨੇ ਬਟ ਤੁਸੀਂ ਹੁਣ ਮੈਂ ਚਾਹੁੰਦੀ ਹਾਂ ਕਿ ਇੱਕ ਵਾਰ ਦਰਸ਼ਕਾਂ ਨੂੰ ਫੀਲ ਕਰਦੇ 19 ਮਈ ਨੂੰ ਇਲੈਕਸ਼ਨ ਹੈ ਜੀ ਸਾਡੀ ਪਾਰਟੀ ਦਾ ਨਾਮ ਸਿੱਧੂ ਸੋਸਾ ਉੱਤੇ ਅੱਖ ਬੰਦ ਕਰਕੇ ਕਿਉਂ ਤੁਸੀਂ ਡੈਡ ਬਾਡੀ ਦਾ ਸੀਨ ਕਰ ਰਹੇ ਹੋ ਦੇਖ ਕੇ ਸਾਹਮਣੇ ਉਹ ਪਿੱਛੇ ਤੁਹਾਡੇ ਬਿਲਕੁਲ ਖੜੇ ਹੈ ਇਹ ਤੁਹਾਨੂੰ ਨਹੀਂ ਦਿਸ ਰਹੇ ਹੋ ਸਾਡੀ ਪੂਰੀ ਇੰਟਰਵਿਊ ਨਾਲ ਹੈ ਬਾਏ ਦ ਵੇ ਬਿਲਕੁਲ ਦਿਸ ਰਹੇ ਨੇ ਉਹ 19 ਮਈ ਨੂੰ ਤੁਸੀਂ ਬੁੱਕ ਮਾਈ ਸ਼ੋਅ ਤੇ ਜਾ ਕੇ ਸਾਡੀ ਪਾਰਟੀ ਜਿਹੜੀ ਸਿੱਧੂ ਸੋਸਾ ਵਾਲਾ ਉਹਦਾ ਬਟਨ ਦਬਾ ਕੇ ਉਹਦੀ ਟਿਕਟਾਂ ਖਰੀਦ ਕੇ ਪੂਰੀ ਫੈਮਿਲੀ ਨੂੰ ਲੈ ਕੇ ਜਾਣਾ ਕਿਉਂ ਬਈ ਫੈਮਿਲੀ ਐਂਟਰਟੇਨਰ ਹੈ ਜੀ ਬੱਚਿਆਂ ਨਾਲ ਜਾ ਸਕਦੇ ਹੋ ਬਜ਼ੁਰਗਾਂ ਨਾਲ ਜਾ ਸਕਦੇ ਹੋ ਵਧੀਆ ਮਤਲਬ ਤੁਹਾਨੂੰ ਕੋਈ ਸਟ੍ਰੈਸ ਹੈਗਾ ਤਾਂ ਸਟ੍ਰੈਸ ਫਰੀ ਹੋ ਜਾਓ ਹੈਨਾ ਇਟਸ ਅ ਰਿਲੈਕਸਿੰਗ ਫਿਲਮ ਫਨ ਫਿਲਮ ਆ 19 ਮਈ ਨੂੰ ਲੱਗ ਰਹੀ ਹੈ ਜਾਓ ਜੇ ਤੁਹਾਨੂੰ ਟ੍ਰੇਲਰ ਤੇ ਗਾਣੇ ਪਸੰਦ ਆਏ ਤਾਂ ਮਿਲਾਂਗੇ ਤੁਹਾਨੂੰ ਥੀਏਟਰ 'ਚ 19 ਮਈ ਨੂੰ ਸਿੱਧੂ ਸਾਹਿਬ ਜੀ ਸੋ ਗਾਇਜ਼ ਨਿਊ ਪੀਅਰ ਹੈ ਸਕਰੀਨ ਤੇ ਵਧੀਆ ਲੱਗ ਰਿਹਾ ਟ੍ਰੇਲਰ ਤੋਂ ਵੀ ਪਤਾ ਲੱਗ ਰਿਹਾ ਜਾਓ ਫਿਲਮ ਦੇਖੋ ਤੇ ਦੱਸੋ ਕਮੈਂਟ ਬਾਕਸ ਵਿੱਚ ਕਿ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ ਸਟਿਲ ਸਟੇ ਟਿਊਨ ਵਿਦ ਪੰਜਾਬ ਪਲੱਸ ਟੀਵੀ ਸੱਚ ਕਾ